साड़ियाँ ट्रेडिशन, साड़ियाँ परंपरावान, साड़े सिद्धांत, जिसे सारे पंथ के सांझे सिद्धांत असि चाहते हैं कि अगर कोई कौमी निर्माण हो आधार साड़ियाँ उही परंपरावान उही सिद्धांत वो सब कुछ चले। तो दूसरे पासे ये भी स्पष्ट है कि कल्ले सिद्धांतों नाल परंपरावान नाल कौमों का निर्माण नहीं होंगे, कौमों को एक भविखमुखी विजन भी तैयार करना पड़ता जिहड़ा पोलिटिकल ते इकोनॉमिक विजन होंगे। जे दो लीडर इकट्ठे चलते आए हैं तो वो इस करके चलते आए हैं कि दोनों ने आपो अपने एक काम वंडे हुए, एक काम जो वंडे हुए थे उन्होंने व्यक्तिगत तौर पर भी वंडे हुए, संस्थाई तौर पर वंडे हुए। जिहड़ी सरकार आ उन्हें लोगों को एक खूबसूरत गवर्नेंस देनी है, एक बढ़िया किस्म का एक आर्थिकता प्रोवाइड करनी है। बादल साहब ने यह जिम्मेवारी संभाली है, तो इस करके जिन्ना भी अभी बादल साहब का इमेज जो सा सामने आया वो एक सैकुलर सिख लीडर का इमेज आया जोड़ा कि हमेशा पंजाब की आर्थिक उन्नति की गल करता है। तो दूसरे पास से साडे कोल जथेदार टौड़ा होना का इमेज है जिहड़ा कि एक एस जी पी सी के प्रधान के तौर पर साडे सामने आया, जिथे वो सिख परंपरा की सिख सिद्धांतों की सिख ट्रेडिशन की सिख मर्यादावान की गल करते, जिथे बादल साहब पंजाब के विकास की गल करते हैं क्योंकि मुख्यमंत्री ने उथे टौड़ा साहब दुनिया भर के फैले हुए सिखा के सिद्धांतों की गल करते। ये दोनों गल् कदे भी रल नहीं सकता, एक बंदा ये दोनों गल् नहीं कर सकता। तो इस करके जो बार बारे गल आ रही है कि यह संस्थाई वन संबंधता जी संस्थाई संस्थाई विभिन्नता जी ये डिस्ट्रॉय नहीं होनी चाहिए, इन्हों दोनों के बीचों कोई बदल नहीं हो सकता। सारी कहानी यह है कि जिहड़ियां सिख ट्रेडिशन के सिख संस्थावों के जी यह वक्रता यह कायम रहनी बहुत ज्यादा जरूरी है। हम जिथे जो आप देखिए कि जो श्रोमणी अकाली दल पंजाब की इलेक्शन लड़ता तो वो ये कहता कि असं कल्ले सिखां की नुमाइंदगी नहीं करते ते ना ही असं गुरु ग्रंथ साहब की सहु चुक रहे, वो कहते हैं कि असं पंजाब सारे हिंदुओं सिखां मुसलमानों की नुमाइंदगी कर रहे थे, भारतीय संविधान की सहु चुक रहे हैं। ये मुकाबले एस जी पी सी के जो मैंबर ने वह गुरु ग्रंथ साहब की सहु चुकते हैं, सिखां की नुमाइंदगी का दावा करते। जे कल उठ के वो बंदे जिहड़े भारतीय संविधान की सहु चुकते हैं तो सारयां की नुमाइंदगी करते हैं, वह कह के एस जी पी सी भी इदा ही करे संभव नहीं है। एस जी पी सी का गुरु ग्रंथ साहब की सौ चुकनी, इस करके कोई किसी का गुलाम नहीं, कोई किसी का अंग नहीं, कोई किसी का भाग नहीं है, यह जी वक्रता यह बनी रहनी चाहिए है। और गुरु ग्रंथ साहब की रहनमाई अधीन अकाल तख्त की सरप्रस्ती हेठ ही इन्हों की एक यूनिटी है वो बरकरार रह सकती। सो इस तरह बहुत सारिया गल् चल रही ने, मैं अज के जोड़े स्टाफ स्पीकर ने उन्होंने हम बेनती करा कि वो गलबात साझी कर, सारे उन्होंने बहुत बहुत सुनया होगा, उन्हें डॉक्टर भूप सिंह जी गंभीर जिन्होंने अभी प्यार नेता जी कहकर बुलाने, तो नेता जी मैं बेनती करा कि वो अपनी गलबात प्रधान मंडल शामिल विद्वान साहबान और होर इस समागम बुलाए गए सत्कार वाहगुरु जी का खालसा वाहगुरु जी की फतेह। बहुत अच्छे अच्छे विचार नानक साहबान ने आप जी के सामने रखे,
जितना भी समय उन्होंने लिया विचार रखने समय उन्होंने महत बिच विचार अपने विचार का प्रगटावा किया। सिख गुरु साहबान का समा 239 वरे है। सत्ता प्राप्ति जो समझौतों तो प्राप्त हो गए वो कदे स्थाई नहीं हुई। और जिस मुल्क विच मेजोरिटी बहुत वड्डी हो गए, जिस मार्क ने लिखा कि डेमोक्रेसी ऑफ द मेजोरिटी कम्युनिटी इज वर्स देन डिक्टेटरशिप, जिथे दो बंदियों की किस्मत का फैसला 98 आदमियों ने करना हो, अगर हनेरे च हाथ पैर मारते कोई इंसाफ की उम्मीद रखते हो वे मूर्ख पैदा नहीं हो सकते। सिख की सिरजना जिस ढंग हुई, जिस ढंग एक मनुख को पैगंबर बना के 239 वरे लगे, जब सिखा लिए सौखा समा आया उन्होंने उस सिद्धांत को जो 239 वरे के मनुख को सौंपी गई आत्मा उसको निर्जिंद बना के रख दिता, बेजान बना के रख दिता। सिख की जिस दुनिया के असं अज वस रहे हैं ये सिख फेसिस की दुनिया है, सिख फेस की दुनिया नहीं, भरोसे की दुनिया नहीं। असी हर गल नूं किसी डर अधीन बोल रहे हैं। जब सिख सच बोलने लग जाएगा वो बहुत कुछ कर लेगा। जिस डर नूं मैं महसूस किया कि एक वह आया जिन्हों असी 1947 का वरा कहने हैं, सिख बेफाल होया उहदे च, और सिख लीडरशिप ने कोई योग फैसला ना लिया, इसलिए कि फैसला धन के अंबारों के हेठ सी, इसलिए कि एक व्यक्ति जो पैसे नाल बहुत समा मदद करता रहा देश की तकसीम उहदे लई इस ढंग नाल करवाई गई कि सिख ना घटता रहा ना घटता रहा। और सिखी दे कमजोर हो जाने का कारण एक होर सिद्धांत बनया जिसनों धनवान ने बनाया। सिख उस पंजाब चो आया जिहड़ा पंजाब पाकिस्तान कोल है। 1947 तो 1996 ने इस महीने तक इधर का सिख से उधर का सिख एक नहीं हो सकया। क्यों ना हो सकया कि निर्णय जिन्हों को पहला नहीं थी उन्हों को आ गया, और जिस ढंग सिखी की व्याख्या की गई वह व्याख्या गलत हो गई। गुरु गोबिंद सिंह पातशाह के सिद्धांत को सिखी दे अलम बरदारा ने कब्र विच दफना दिता, और सिख की व्याख्या केवल एक जात और गोद नाल जोड़ के रख दी गई, और सिख दूसरे को मनिया ही ना गया भावें उहदे कृपान वड्डी होवे ते भावें छोटी होवे। अमृत की गल सारे हिंदुस्तान करन वालिया ने खुद अमृत की अहमियत नूं ना समझिया। पारस एक पत्थर है, जे वो लोहे नाल लग जाए तो सुनते हैं कि लोहा सोना बन जाता है, लेकिन कोई ऐसा पत्थर नहीं जेड़ा मुड़ के उस लोहे नूं उस सोने नूं जेड़ा लोहे तो बनिया मुड़ के सोना लोहे विच बदल दे, ऐसा कोई पत्थर नहीं। लेकिन ऐसे पत्थर इस कौम विच पैदा हुए जिन्होंने लोहे के बने हुए सोने नूं
मुड़के सोने लोहे में तब्दील कर देता। अमृत छा रहे हो, अमृत मगर मगर जा रहे हैं, सिख आगे आगे जा रहे हैं। अपील हो रही है कि अमृत छको। गुरु गोबिंद सिंह पातशाह ने जिस वे अमृत छकाया तो इतिहासकार लिखते हैं कि 80,000 तो उत्ते घट ही होते, लेकिन उतो कोई इलेक्शन नहीं हुई। गुरु गोबिंद सिंह पातशाह ने कहा कि सिर की कीमत अदा करो, उठ के खड़े होवो, मैं तुहानू बदलना चाहना। लेकिन यह निर्णय गुरु नानक पातशाह ने 10वें स्वरूप तक 239 वरे सृष्टि से घूम के दिता। तुम सारे गुरसिख बैठे हो, जिन्हां लीडरां का जिक्र होया मैं ना नहीं लैंदा, मैं भी 30 साल इन्हां च विच रहा। जे छोटियां बातां नूं लोहा मन लिया जाए, जे कमजोरां नूं लोहा मन लिया जाए, अमृत की घुट उन्हां नूं पिला दित्ती जाए, ते उस सोने नूं मुड़ के लीडर उही लोहा बना के रख देवे और वो कहे कि अमृत तो पहला तो मैं मानता कि रामदासिया सी, ये रामगढ़िया सी, ये मालवी सी, लेकिन जे अमृत तो बाद भी सिखां दे सिरमौर आगू उस सिख नूं बुलाउण लई कहणे रामदासिया सिख है, तो फिर अमृत की होया भाई? किस सिद्धांत की गल अज छेड़ी जा रही है कि 300 साल मनाउणे खालसे ने, लेकिन किन्हां लई मनाउणे? जब सिख लीडरां की गल सिख सुणनों हट गए, जब सिद्धांत दफना दिता गया, जब धनवान की दहलीज से गुरु गोबिंद सिंह के सिद्धांत नूं बन के रह दिता गया, उस वेले असीं चुप चांद हो गए, असीं बोले नहीं। जे 40 सिखां की इक स्टेज उत्ते इक हिंदू लीडर आके बैठ जाए, उस वेले दा सिद्धांत बदल जाए, 17 साल के बनवास कटण तो बाद गली गली सिख रुलदे रहण तो बाद अगर इत्थे 73 आदमियों की असैंबली बन जाए, लेकिन वह सरकार अकाली सरकार ना कहला सके, तो फिर 17 साल की सिखां पई हुई कुट का अर्थ की निकलेगा? कि ये लोग सिखां का भविख बना देंगे? जिन्होंने अमृत छकाउण तो बाद रामदासिया सिख पहला रामदासिया के बाद भी सिख रहा, कि इस ढंग नाल छकाए हुए अमृत नाल 300 साल का नतीजा समुची कौम नूं सिखी दे प्लेटफार्म से बिठा सकेगा? जे इमारतां नाल, इमारतां उसारन नाल, सड़कां चौड़ियां करन नाल, बड़े बड़े मंदिर बनाउण नाल कोई धर्म कायम रह सकता हुंदा, तां हिंदू धर्म 1000 साल विदेशी हाकमां दे पैरां हेठ न रुलदा। विद्वान जितनी देर पंजाब दियां सड़कां ते सिखां नूं इकट्ठियां करके सच नहीं सुणाउंदे, ते सैमीनारां नाल सिखां दा भविख नहीं बन सकदा। अमृत नाल भी असीं सिख नूं सिख नहीं बना सके। जे 47, 40, 50 साल अंदर असीं यह गल कहण दी दलेरी नहीं कर सके कि सिखवाद नहीं, पंजाब विच जटवाद है, तुसीं कहण तो सकदे हो मैं सकदा नहीं। हर गल का फैसला, अफसर शाही का फैसला तुहाडे राज विच एक बदली ना होवे, सिख दी बदली की कीमत होवे। जिन्होंने बेपना जुर्म किया, जिन्होंने सिखां नूं पुठे टंगिया, टंगण वालियां नूं SP तो SSP, SSP तो DID, DID तो ID बनाउण वाली सरकार तुहाडी होवे, ते 300 साल का अर्थ की है? जे 7 साल
और 9 साल के दो साहबजादे सरहंद दिया निहंग सूबा सरहंद नाल समझौता कर जाते। मैं तुहानू पुछना चाहना किसी ने 300 साल मनाना सी गुरु गोबिंद सिंह पातशाह नूं किसी ने याद करना सी 239 साल सिख सिद्धांत ने मुगलों नाल समझौता नहीं किया। मैं तुहानू नीतिवाना नूं भी पुछना चाहना कि गुरु अर्जन देव जी की शहादत हुई जहांगीर गुरु छेवें पातशाह का दोस्त भी बनिया, गुरु तेग बहादुर पातशाह की शहादत हुई साहबजादियां नहीं हुई माता जी नहीं हुई, लेकिन उसे औरंगजेब के पुत्र जाके वे मैदान में गुरु गोबिंद सिंह पातशाह ने 700 सिखा की सहायता देके हिंदुस्तान के तख्त पर बिठाया। मैं कहना जिस किस्म का सिद्धांत 50 साल अकाली लीडर ने घड़िया और सिखा धौन कोटा दे के मनाया, जे कि गुरु गोबिंद सिंह पातशाह के जमाने ऐसी जमात होंगी तो गुरु गोबिंद सिंह किसी ने नहीं सी मनना। जे साड़ी वर्गी लीडरशिप चमकौर की गली चो निकलन तो बाद गुरु गोबिंद सिंह पातशाह का 5 चक्कर वाली होंगी तो फिर नतीजा की निकलना सी कि सानू एक वजीरी दे किसी सूबे का सूबेदार बना गुरु गोबिंद सिंह चारपाई के बैठे ने लै जा। असी सच बोलने को इनकार किया, असी व्यक्ति के पूरक बने, असी अकाल तख्त से झूठ बोलिया कि 5 साल पहले जिन्हें अकाल तख्त को नहीं मनिया वह अज अकाल तख्त को किवें मन रहा है। जरा 5 साल पहले नहीं मानता जिन्हें बेस्ती की अकाल तख्त के जथेदार की वह अज अकाल तख्त का पूजक किवें मन गया। असी सच बोलने को इनकार करते करते छोटे छोटे बच्चों सिक्खी तो दूर लै गए। मैं तुहानू दसना चाहना 30 साल जिस मुल्क च असी रह रहे हैं सवा अरब आबादी है, जी इसकी सवा अरब आंकड़े सरकार के थोड़ा घट दसते हैं लेकिन 30 साल बाद आबादी दुगनी हो जाती है। जब 30 साल 2.5 अरब हिंदुस्तान की आबादी बन गई तुहाडा पंजाब सिखा ना पंजाब 30 साल च नहीं जाएगा। मैं चैलेंज करके कहना किड्डा पंजाब है। तुसी जलंधर तो हुशियारपुर में जाओ दो दो चार चार किले जमीन है और सारिया थावां ते गुजरां दे डेरे ने। लुधियाने तुहाडे दूजे सूबिआं दी लेबर घेर रही है, तुहाडे कौंसलर बन रहे ने, लेकिन सिख पग बन के राजपुरे तो अगां ना नौकरी लै सकदा है ना जमीन लै सकदा है ना दाखला लै सकदा है। किस रंग की गल करते हैं, सिख होंगे चेहरे रह जाएंगे लेकिन सिखा ना ईमान नहीं रहेगा। पार्लीमेंट एक मैंबर बोलता पार्लीमेंट का और एक आरएसएस का सदर बोलता उसे दूजी पार्टी का, वो कहना ये हमारा दिल देखो कि हम हिंदुस्तान की मेजॉरिटी है और तुम माइनॉरिटी के एक आदमी हो और हमारी तरफ देखो कि हम तुम्हारी बात बर्दाश्त कर रहे हैं। 30 जरूरत थी इतने के 73 की असेंबली ने जे पंजाब में सरकार बना के अकाली सरकार नहीं कराना फिर अकाली दल का प्लेटफॉर्म की जरूरत की थी। लीडर कौन पूछे अभी मीटिंग में क्या गलत दे देखे 50 आलम कट्ठे हो जा वाइस चांसलर भी कई डिग पे अभी फिर कोई चेयरमैन बना दे अभी फिर कोई डिप्टी वजीर बना दे, लेकिन जिन्होंने पिछे जागीरदार का सिंहासन के उत्ते बैठा होया व्यक्ति उन्हें पता लग गया थे कि मेरा चेला नहीं है, यह चंगा रजिया पुजिया जग नहीं है,
ਉਹਦੀ ਗੱਲ ਨਹੀਂ ਸੁਣਦੇ ਭਾਵੇਂ ਨੇ ਸਾਰੇ 50 ਸਾਲ ਤੋਂ ਵੱਧ ਵੋਟਾਂ ਲਈਆਂ ਹੋਣ। ਤੇ ਮੈਂ ਅੱਜ ਅਖਬਾਰ ਪੜ੍ਹਿਆ, ਕਹਿੰਦੇ ਉਹਦੇ ਕੋਲ ਪ੍ਰਧਾਨਗੀ ਖੋਲੀ। ਲਓ ਐਸੀ ਗੱਲ ਦੇ ਕਿ ਅਸੀਂ ਸਾਡੀ ਜ਼ਿੰਦਗੀ ਮੁੱਕ ਗਈ ਇਸ ਗੱਲ ਤੇ। ਮੈਨੂੰ 11:30 ਵਜੇ ਰਾਤ 11 ਵਜੇ ਫਾਂਸੀ ਨੇ ਟੈਲੀਫੋਨ ਕੀਤਾ ਕਿ ਵਿਦਵਾਨ ਆ ਰਹੇ ਨੇ। ਅਸੀਂ ਬੇਜਾਨ ਵਿਦਵਾਨ ਆ, ਜੇ 10 ਵਿਦਵਾਨ 90 ਵਿਦਵਾਨਾਂ ਨੂੰ ਭਾਸ਼ਣ ਦੇ ਕੇ ਚਲੇ ਜਾਣ ਤੇ ਸਾਡੀ ਕਿਸਮਤ ਬਦਲ ਜਾਏਗੀ? ਗੁਰੂ ਨਾਨਕ ਪਾਤਸ਼ਾਹ 5 ਉਦਾਸੀਆਂ ਵੇਲੇ ਜਦ ਵਾਪਸ ਘਰ ਨੂੰ ਪਰਤੇ, ਪਿੰਡ ਦੀ ਸ਼ਮਸ਼ਾਨ ਭੂਮੀ ਚ ਬੈਠੇ। ਮੈਂ ਬਹੁਤ ਦੇਰ ਦੀ ਸਾਡੀ ਡਰ ਰਿਹਾ, ਲੇਕਿਨ ਜਦ ਅੱਜ ਦਾ ਰਾਜ ਸਿੰਘਾਸਨ ਤੇ ਬੈਠਾ ਹੋਇਆ ਮਨੁੱਖ ਰਾਜੀਵ ਗਾਂਧੀ ਨੂੰ ਵਿਦੇਸ਼ੀ ਦੌਰੇ ਤੋਂ ਮਿਲ ਕੇ ਹਿੰਦੁਸਤਾਨ ਪਰਤਿਆ ਤੇ ਗੱਡਿਆਂ ਦੇ ਗੱਡੇ ਸਮਾਨ ਉਹਦਾ ਗ੍ਰੀਨ ਚੈਨਲ ਵਿੱਚ ਹੀ ਆਇਆ। ਅਸੀਂ ਕਹਿਣ ਤੋਂ ਸਕਦੇ ਹਾਂ ਨਾ, ਇਹ ਪਤਾ ਕਿ ਜਦ ਤੁਸੀਂ ਕਹੋਗੇ ਮੁਕਦਮੇ ਝੂਠੇ ਬਣਨਗੇ, ਜਦ ਤੁਸੀਂ ਬੋਲੋਗੇ ਤੁਹਾਨੂੰ ਜਿਹੜਾ ਮਿਲਣਗੀਆਂ। ਸਤਿਗੁਰੂ ਨਾਨਕ ਨੇ ਬੋਲਿਆ ਬਾਬਰ ਦਾ ਪਹਿਲਾ ਕੈਦੀ ਬਣਿਆ। ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੋਲਿਆ ਤੱਤੀ ਤਵੀ ਮਿਲੀ। 6-7 ਸਾਲ ਦਾ ਬੱਚਾ ਸਰਹੰਦ ਦੀ ਦੀਵਾਰ ਚ ਬੋਲਿਆ, ਦੀਵਾਰ ਚ ਡੰਡਾ ਚਿਣ ਦਿੱਤਾ ਗਿਆ। ਸਿੱਖਾਂ ਨੂੰ ਕਹਾਣੀਆਂ ਸੁਣਾ ਕੇ ਤੁਸੀਂ ਰਾਜ ਪਾਪ ਪ੍ਰਾਪਤ ਕਰ ਲਵੋ, ਔਰ ਤੁਹਾਡੇ ਵੇਲੇ ਜਿਵੇਂ ਡਾਕਟਰ ਸਾਹਿਬ ਨੇ ਬੋਲਿਆ ਤੁਸਾਂ ਜੀ ਨੇ ਕਿ ਸਿੱਖਾਂ ਦੇ ਮੁੰਡੇ ਥਾਣਿਆਂ ਚ ਰੋਦੇ ਨੇ, ਤੁਸੀਂ ਆਨੰਦ ਲੁੱਟ ਰਹੇ ਹੋ। ਮੈਂ ਸਾਰੇ ਨਾਲ ਕਹਿਣਾ 100 ਸਤਾਰਾਂ ਦੀ ਅਸੈਂਬਲੀ ਚ ਸ਼੍ਰੋਮਣੀ ਕਮੇਟੀ ਦੇ 140 ਮੈਂਬਰਾਂ, ਪੰਜਾਬ ਦੇ ਮੰਤਰੀ ਮੰਡਲ, ਇੰਨੇ ਲੋਕਾਂ ਦਾ ਟੋਟਲ ਕਰਕੇ ਇਹਨਾਂ ਦੇ ਪਰਿਵਾਰਾਂ ਨੂੰ ਲਾਈਨ ਖੜੇ ਕਰ ਲਓ। ਜੇ ਇਹਨਾਂ ਚੋਂ 20 ਬੰਦੇ ਅੰਮ੍ਰਿਤਧਾਰੀ ਨਿਕਲ ਜਾਣ, ਖਾਲਸਾ ਜੀ ਜੁੱਤੀਆਂ ਤੁਹਾਡੀਆਂ ਦੇ ਸਿਰ ਮਜਾ। ਇਹ ਕਿਹੜੇ ਅਮਰ ਦੀ ਗੱਲ ਕਰਦੇ ਨੇ? ਇਹ ਕਿਹੜੇ ਸਰਕਾਰਾਂ ਦੀ ਗੱਲ ਕਰਦੇ ਨੇ? ਇਹਨਾਂ ਦੀ ਨਸ ਨਸ ਜਾਗੀਰਦਾਰੀ ਦਾ ਕੀੜਾ ਇਹਨਾਂ ਦੇ ਜ਼ਹਿਨ ਚ ਘੁਸਿਆ ਹੋਇਆ। ਇਹ ਚਾਹੁੰਦੇ ਨੇ ਕਿ ਅਸੀਂ ਜੋ ਕੰਮ ਕਰੀਏ ਹਿੰਦੁਸਤਾਨ ਦਾ ਹਿੰਦੂ ਕਿਤੇ ਨਾਰਾਜ਼ ਨਾ ਹੋ ਜਾਏ, ਹਿੰਦੁਸਤਾਨ ਦਾ ਹੁਕਮਰਾਨ ਨਾਰਾਜ਼ ਨਾ ਹੋ ਜਾਏ। ਔਰ ਤੁਹਾਡੀ ਬਦਕਿਸਮਤੀ ਹੈ ਕਿ ਜੇ ਅਸੀਂ ਆਮ ਜਿਉਣਾ ਹੁੰਦਾ ਬੜੇ ਆਰਾਮ ਨਾਲ ਜੀ ਸਕਦੇ ਸੀ, ਹਿੰਦੂ ਬਣ ਕੇ ਜੇ ਜਿਉਂਦੇ ਰਿਹਾ ਜਾ ਸਕਦਾ। ਪਰ ਸਾਡੀ ਸਮੱਸਿਆ ਹਿੰਦੁਸਤਾਨ ਚ 1.25 ਕਰੋੜ ਲੋਕਾਂ ਨੇ ਵਿਚਾਲੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਬਣ ਕੇ ਜੀ ਸਕਦੇ ਹਾਂ ਕਿ ਨਹੀਂ ਜੀ ਸਕਦੇ। ਸਾਡੀ ਸਮੱਸਿਆ ਹੈ ਕਿ ਯਹੀ ਇੱਕ ਭੂਲ ਹਮਕੋ ਲੈ ਡੂਬੀ ਕਿ ਹਮਕੋ ਕਾਤਲ ਨਾ ਸਮਝਿਆ ਕਾਤਲ। ਅਸੀਂ ਪਹਿਚਾਣ ਨਹੀਂ ਕਰ ਸਕੇ ਜੇ ਸਰਹੰਦ ਦੀ ਦੀਵਾਰ ਦੇ ਸਾਹਮਣੇ ਖੜੋ ਕੇ ਸੁਚਾਨੰਦ ਕਹਿ ਸਕਦਾ ਕਿ ਸੱਪਾਂ ਦੇ ਬੱਚੇ ਸੱਪ ਹੁੰਦੇ ਨੇ, ਤੇ ਤੁਹਾਨੂੰ ਤਾਂ ਕਿਸੇ ਨੇ ਗੋਲੀ ਗਾਂ ਦਾ ਬੱਚਾ ਵੀ ਨਹੀਂ ਮੰਨਿਆ। ਅਸੀਂ ਕਹਿੰਦੇ ਰਹੇ ਇੰਦਰਾ ਗਾਂਧੀ ਮਾਫੀ ਮੰਗੋ, ਰਾਜੀਵ ਗਾਂਧੀ ਮਾਫੀ ਮੰਗੋ, ਔਰ ਜਿਸ ਅਟਲ ਬਿਹਾਰੀ ਵਾਜਪੇਈ ਨੇ ਹਿੰਦੁਸਤਾਨ ਦੀ ਲੋਕ ਸਭਾ ਚ ਖੜੋ ਕੇ ਗੱਲ ਕਹੀ ਕਿ ਪੰਜਾਬ ਨੂੰ ਫੌਜ ਦੇ ਹਵਾਲੇ ਕਰੋ, ਤੇ ਜਦੋਂ ਉਹ ਪੰਜਾਬ ਦੇ ਚੱਕਰ ਕੱਟੇ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣ ਕੇ ਆਵੇ ਤੇ ਨੀਲੀ ਪੱਗ ਵਾਲਾ ਮੁੱਖ ਮੰਤਰੀ ਕਹੇ ਕਿ ਇਨਕੋ ਤਕਲੀਫ ਨਹੀਂ ਦੇਣਗੇ, ਹਮ ਲੋਕ ਕੋਈ ਮੰਗ ਇਨਕੇ ਸਾਹਮਣੇ ਨਹੀਂ ਰੱਖੇਗੇ, ਕਿਉਂ ਜੀ ਫੌਜ ਦੇ ਹਵਾਲੇ ਆਪਾਂ ਆਪ ਕਰਾ ਰਹੇ ਸੀ, ਚੋਰਪੁੱਤੀ ਰਹਿ ਰਹੇ ਸੀ। ਕੀ ਕਹਾਣੀ ਹੈ ਇਸ ਗੱਲ ਦੇ ਪਿੱਛੇ? ਕਿਉਂ ਨਾ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਕਹੀਏ ਕਿ ਤੈਂ ਫੌਜ ਨੂੰ ਸਦਾ ਦਵਾਇਆ ਸੀ? ਇਰਾਦਾ ਕਤਲ ਔਰ ਕਤਲ ਦੋਨੇ ਯਕਸਾਂ ਨੇ। ਅਟਲ ਬਿਹਾਰੀ ਵਾਜਪੇਈ ਉਹਦੇ ਹੀ ਗੁਨਾਹਗਾਰ ਹੈ ਜਿੰਨਾ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਸੀ, ਰਾਜੀਵ ਗਾਂਧੀ ਸੀ। ਆਪਣੇ ਲੀਡਰਾਂ ਦਾ ਆਪਾਂ ਨਾਂ ਨਹੀਂ ਲੈਣਾ, ਲੇਕਿਨ ਕੀ ਨੀਲੀ ਪੱਗ ਬੰਨਣ ਨਾਲ ਗੱਲ ਪੱਕੀ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਸੱਚ ਸਿੱਖ ਹੋ ਕੇ ਗੁਰੂ ਨਾਨਕ ਵਾਂਗ ਸੱਚ ਬੋਲ ਸਕਦੇ ਹਾਂ?
ਸਾਡਾ ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਕਿ ਭਾਰਤੀ ਜਨਤਾ ਪਾਰਟੀ ਵਾਲੇ ਕਿਤੇ ਨਾਰਾਜ਼ ਨਾ ਹੋ ਜਾਣ। ਅਕਾਲੀਆਂ ਦਾ ਵਜ਼ੀਰ 5000 ਲੈ ਲੇ, ਹਿੰਦੁਸਤਾਨ ਚ ਰੌਲਾ ਤੇ ਬੜਾ ਲੁੱਟਦੇ ਨੇ, ਲੇਕਿਨ ਭਾਰਤੀ ਜਨਤਾ ਪਾਰਟੀ ਦੀ ਮੈਂ ਤੁਹਾਨੂੰ ਇੱਕ ਮਿਸਾਲ ਦੇਣ ਲੱਗਿਆ। ਆਹ ਹਲਵਾਈਆਂ ਦੇ ਇੱਕ ਟੈਕਸ ਲੱਗਿਆ 40 ਲੱਖ ਤੋਂ ਵੱਧ ਸਾਲ ਚ ਨਹੀਂ ਮਿਲਣਾ, ਲੇਕਿਨ ਅਕਾਲੀ ਭਾਰਤੀ ਜਨਤਾ ਪਾਰਟੀ ਦੀ MLA ਹੈ ਲਕਸ਼ਮੀਕਾਂਤ ਚਾਵਲਾ ਅੰਮ੍ਰਿਤਸਰ ਦੀ, 200 ਕਰੋੜ ਦਾ ਟੈਕਸ ਮਾਫ ਕਰਤਾ। ਕਿਉਂ ਨੀ ਪੰਜਾਬ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੀ ਮੰਡੀ ਬਣਾਤਾ? ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿੱਖ ਹੋ ਕੇ 17 ਸਾਲ ਅਸੀਂ ਬੱਚਿਆਂ ਸਮੇਂ ਜਿਹੜਾ ਜੁੜਦੇ ਰਹੇ। ਮੈਂ ਤੁਹਾਡੇ ਸਾਹਮਣੇ ਬੈਠਾ, ਮੈਂ 35 ਦਿਨ CBI ਦਾ ਰਿਮਾਂਡ ਕੱਟਿਆ। ਮੇਰੇ ਤੇ ਦੋਸ਼ ਸੀ ਕਿ ਮੈਂ ਹਿੰਦੁਸਤਾਨ ਦਾ ਸੰਸਦ ਭਵਨ ਢਾਉਣਾ ਚਾਹੁੰਦਾ, ਮੈਂ ਪੰਜਾਬ ਨੂੰ ਅਲੱਗ ਹੋਇਆ ਵੇਖਣਾ ਚਾਹੁੰਦਾ, ਦਿੱਲੀ ਦੀਆਂ ਅਦਾਲਤਾਂ ਦੇ ਚੱਕਰ ਕੱਟੇ, ਪੱਥਰ ਬਣ ਕੇ ਜਹਾਜ਼ਾਂ ਚ ਬੈਠੇ ਰਹੇ, ਔਰ ਇਹ ਪ੍ਰਕਾਸ਼ ਸਿੰਘ ਬਾਦਲ ਔਰ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਪੰਜਾਬ ਦੇ 5 ਸਮਾਗਮਾਂ ਚ ਗੁੱਸੇ ਹੋਏ ਮੁੰਡਿਆਂ ਨੇ, ਸਿੱਖਾਂ ਨੇ ਭੰਗੜੇ ਪਾ ਕੇ ਇਹਨਾਂ ਦੀਆਂ ਦਸਤਾਰਾਂ ਤੇ ਹੱਥ ਰੱਖ ਕੇ ਗੰਦੀਆਂ ਲਾ ਦਿੱਤੀਆਂ। ਉਸ ਦਿਨ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਸਾਥ ਦੇ ਰਿਹਾ ਸੀ 5 ਸਮਾਗਮਾਂ ਚ। ਤੇ ਜੋ ਕੁਛ ਵੀ ਹੈ ਰਾਜ ਅਕਾਲੀਆਂ ਦਾ ਆਉਣਾ ਚਾਹੀਦਾ। ਜੇ ਦਰਬਾਰ ਸਾਹਿਬ ਤੋਂ ਪੁਲਿਸ ਵਾਲਣ ਵਾਲਾ ਬਾਦਲ ਸਾਹਿਬ ਨੂੰ ਪ੍ਰਵਾਨ ਹੈ ਤੇ ਫਿਰ ਜਿਹਨਾਂ ਨੇ ਪਹਿਲਾਂ ਜਿਹੜਾ ਕੱਢੀਆਂ ਇਹਨਾਂ ਨੂੰ ਵੈਸੇ ਹੀ ਕੋਈ ਚੰਡ ਦੇ ਉਹ ਸਦਾ ਦਿਓ ਇਹਨਾਂ ਨੂੰ, ਤਾਂ ਕਿ ਜੇ ਮੁੜ ਕੇ ਸਿੱਖਾਂ ਦੇ ਭੀੜ ਬਣ ਜਾਏ ਫਿਰ ਸਰਦਾਰਾਂ ਜਿਹਨਾਂ ਨੇ ਆਨੰਦ ਮਾਣੇ ਨੇ ਤੁਸੀਂ ਕੱਟਿਓ, ਅਸੀਂ ਨਹੀਂ ਕੱਟਣੀਆਂ। ਲੇਕਿਨ ਆਪਾਂ ਨੂੰ ਜੱਦ ਫਿਰ ਵੀ ਜਾਗਣਾ। ਲੇਕਿਨ ਅੱਜ ਮੈਂ ਤੁਹਾਨੂੰ ਕਹਿਣਾ ਕਿ ਇਹਨਾਂ ਨੂੰ 20 ਸਾਲ ਦੁਬਾਰਾ ਰਾਜ ਨਹੀਂ ਜੇ ਮਿਲਣਾ। ਜਿਸ ਰਾਜ ਵਿੱਚ ਤਬਦੀਲੀ ਦਾ ਮੁੱਲ, ਜਿਸ ਰਾਜ ਵਿੱਚ ਦਾਖਲੇ ਦਾ ਮੁੱਲ, ਇਹ ਗਰੀਬ ਸਿੱਖ ਜਿਹੜੇ ਪਿੰਡਾਂ ਚ ਪੜ੍ਹਦੇ ਨੇ ਬੱਚੇ, ਤੁਹਾਡਾ ਖਿਆਲ ਹੈ ਡਾਕਟਰ ਬਣਨਗੇ, ਇੰਜੀਨੀਅਰ ਬਣਨਗੇ, ਪ੍ਰੋਫੈਸਰ ਬਣਨਗੇ, ਸਾਇੰਟਿਸਟ ਬਣਨਗੇ, ਇਹ ਕੁਛ ਵੀ ਨਹੀਂ ਬਣਨਗੇ। ਔਰ ਪੰਜਾਬ ਤੋਂ ਸਿੱਖ ਜ਼ਮੀਨ ਵੇਚ ਕੇ ਕੋਈ ਅਮਰੀਕਾ ਜਾ ਰਿਹਾ, ਕੋਈ ਕੈਨੇਡਾ ਜਾ ਰਿਹਾ, ਕੋਈ ਆਸਟ੍ਰੇਲੀਆ ਜਾ ਰਿਹਾ, ਔਰ ਅਕਾਲੀ ਵਜ਼ੀਰ ਜਾ ਰਹੇ ਨੇ। ਮੈਂ ਤੁਹਾਡੇ ਸਾਹਮਣੇ ਕਹਿਣਾ, ਕੋਈ ਐਸਾ ਮੁਲਕ ਦੇਖੋ ਜਿੱਥੇ ਪੰਜਾਬ ਦੇ ਹੁਕਮਰਾਨਾਂ ਨੇ ਫਾਰਮ ਨਹੀਂ ਬਣਾਏ। ਪੰਜਾਬ ਦੇ ਵਰਤਮਾਨ ਸਪੀਕਰ ਦੀ ਤੁਸੀਂ ਪਾਸਪੋਰਟ ਲਓ, ਪੁੱਤਰਾ ਈਸਟ ਅਫਰੀਕਾ 1500 ਏਕੜ ਦਾ ਫਾਰਮ ਬਣਾਇਆ। ਕੋਈ ਮੁਲਕ ਦੱਸੋ ਜਿੱਥੇ ਇਹਨਾਂ ਨੇ ਵਿਦੇਸ਼ੀ ਅਮੀਰਾਂ ਨਾਲ ਮਿਲ ਕੇ ਫਾਰਮ ਨਹੀਂ ਬਣਾਏ, ਸਟੋਰ ਨਹੀਂ ਬਣਾਏ। ਲੇਕਿਨ ਵਿਟਿਆ ਕੌਣ ਹੈ? ਉਹਨਾਂ ਬੁਨਿਆਦਾਂ ਚ ਖੂਨ ਇਹਨਾਂ ਸਧਾਰਨ ਸਿੱਖਾਂ ਦਾ ਰੁਲ ਗਿਆ। ਲੇਕਿਨ ਜਦੋਂ ਟਿਕਟ ਦਿੰਦੇ ਨੇ ਉਹਨੇ ਤਾਂ ਉਧਰੋਂ ਆਇਆ ਹੋਇਆ ਪਾਪਾ ਹੈ, ਇਹ ਗੈਰ ਜਾਤਾ ਹੈ, ਕੋਈ ਰਿਸ਼ਤੇਦਾਰ ਹੈ? ਅਟਲ ਬਿਹਾਰੀ ਵਾਜਪਾਈ ਵੀ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਬੜਾ ਪਾਪ ਕਰਦੇ ਸੀ ਗੰਗਾ ਦੇ ਪਾਣੀਆਂ ਨਾਲੋਂ ਵੱਧ, ਲੇਕਿਨ ਉਹਨੇ ਵੀ ਸਾਰੇ ਹਿੰਦੁਸਤਾਨ ਦੇ ਰਿਸ਼ਤੇਦਾਰਾਂ ਨੂੰ ਢੂੰਡ ਕੇ ਚੇਅਰਮੈਨ ਲਾਵਾ ਲਾਵਾ ਲਾ, ਜਿਹਨਾਂ ਨੂੰ ਹੁਣ ਵਜ਼ੀਰ ਬਣਾਇਆ ਜਾਣਾ। 8 ਰੁਪਇਆ ਸੋਨਾ ਜਿਹੜਾ ਕੰਨਾਂ ਨੂੰ ਮਾੜੇ, ਅਨੰਦਪੁਰ ਨੇ ਬੋਲਣਾ, ਮਹਾਰਾਜਾ ਰਣਜੀਤ ਸਿੰਘ ਨੇ ਰਾਜ ਦਾ ਪਰਚਮ ਉਤਰਿਆ, ਇਹ ਬਾਜਾ ਤਾਂ ਆਪਾਂ ਉਦੋਂ ਵੀ ਵਜਾਈ ਜਾਂਦੇ ਸੀ। ਕੰਵਰ ਨੌ ਨਿਹਾਲ ਸਿੰਘ ਕਦੋਂ ਹੋ ਰਿਹਾ ਸੀ, ਇਹ ਬਾਜਾ ਆਪਾਂ ਉਦੋਂ ਵੀ ਵਜਾਈ ਜਾਂਦੇ ਸੀ। ਮਹਾਰਾਜਾ ਰਣਜੀਤ ਸਿੰਘ ਨੇ ਸਾਰੇ ਪੁੱਤ ਕਤਲ ਕੀਤੇ, ਇਹਨਾਂ ਸਰਦਾਰਾਂ ਨੇ ਕੀਤੇ, ਤੁਹਾਡਾ ਖਿਆਲ ਉਹਨਾਂ ਨੇ ਅੰਮ੍ਰਿਤ ਨਹੀਂ ਸੀ ਛਕਿਆ? ਰਾਜਾ ਧਿਆਨ ਸਿੰਘ ਨੇ ਨਹੀਂ ਸੀ ਛਕਿਆ? ਗੁਲਾਬ ਸਿੰਘ ਨੇ ਨਹੀਂ ਸੀ ਛਕਿਆ? ਮਿਸਰ ਲਾਲ ਸਿੰਘ ਨੇ ਨਹੀਂ ਸੀ ਛਕਿਆ?
ਮਿਸਟਰ ਤੇਜਾ ਸਿੰਘ ਇਹਨਾਂ ਦੀ ਸਾਹਮਣੇ ਲੱਗੇ ਹੋਏ ਸੀ। ਸੰਜੇ ਪੁੱਤ ਪੋਤਰਾ ਔਰ ਮਹਾਰਾਜਾ ਰਣਜੀਤ ਸਿੰਘ ਨੇ ਨੂੰਹਾਂ ਦੇ ਪੇਟ ਉੱਤੇ ਪੱਥਰ ਫੇਰ ਕੇ ਉਹਨਾਂ ਨੂੰ ਮਾਰਿਆ ਗਿਆ। ਸਿੱਖ ਫਿਰ ਸੁੱਤੇ ਰਹੇ। ਕੀ ਹੋਇਆ? ਕਲਾ ਅਕਾਲੀ ਛਾਪੀ ਰਹਿ ਗਿਆ। ਜਲੰਧਰ ਚ ਅੰਮ੍ਰਿਤ ਪ੍ਰਚਾਰ ਦੀ ਗੱਲ ਚੱਲੀ। ਕਹਿੰਦੇ ਜੀ ਅਸੀਂ ਅੰਮ੍ਰਿਤ ਪ੍ਰਚਾਰ ਕਰਨਾ, ਵਿਦਵਾਨਾਂ ਨੂੰ ਸਨਮਾਨਿਤ ਕਰਨਾ। ਮੈਂ ਵੀ ਉੱਥੇ ਸੀ। ਮੈਂ ਕਿਹਾ ਜੀ ਅਸੀਂ ਕਮੇਟੀ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ। ਕਮੇਟੀ ਖੜੀ ਹੋ ਗਈ। ਉਹਨਾਂ ਦੇ ਚੇਅਰਮੈਨ ਸਾਹਿਬ ਨੂੰ ਮੈਂ ਸਵਾਲ ਕੀਤਾ। ਮੈਂ ਕਿਹਾ ਸਰਦਾਰ ਸਾਹਿਬ, ਤੁਸੀਂ ਅੰਮ੍ਰਿਤ ਛਕਾਉਣ ਵਾਲੀ ਕਮੇਟੀ ਦੇ ਚੇਅਰਮੈਨ ਹੋ, ਛਕੇ ਆ? ਉਹ ਕਹਿੰਦੇ ਜੀ ਮੈਂ ਦਰਅਸਲ ਅਮੀਰ ਆਦਮੀ ਹਾਂ ਤੇ ਆਪਣਾ ਨਾਲ ਗੱਲ ਕਰਨੀ ਪੈਂਦੀ ਆ, ਵਜ਼ੀਰਾਂ ਨਾਲ ਗੱਲ ਕਰਨੀ ਪੈਂਦੀ ਆ, ਉਸ ਵੇਲੇ ਗੁੱਟ ਪੀਣੀ ਵੀ ਪੈਂਦੀ ਆ, ਅੰਮ੍ਰਿਤ ਮੈਂ ਤਾਂ ਛਕਿਆ ਜੀ। ਮੈਂ ਕਿਹਾ ਫਿਰ ਇੱਛਾ ਯੂਨੀਅਨ ਨੀ ਛਕਾਉਣਾ, ਕਾਂਗਰਸ ਯੂਨੀਅਨ ਨੀ ਛਕਾਉਣਾ। ਇਹਨਾਂ ਲੀਡਰਾਂ ਨੂੰ ਪੁੱਛੋ, ਤੁਸੀਂ ਘਰਦਿਆਂ ਨੂੰ ਤਾਂ ਛਕਾਇਆ ਨੀ, ਸਰਦਾਰਨੀਆਂ ਨੂੰ ਨੀ ਛਕਾਇਆ, ਰਹਿਤ ਵਹਿਤ ਨੀ ਦੱਸੀ, ਲੇਕਿਨ ਗੁਰੂ ਗੋਬਿੰਦ ਸਿੰਘ ਨੂੰ ਬੋਗੋ ਸਿੱਖਾਂ ਦੀ ਲੋੜ ਨੀ। ਰਹਿਤ ਪਿਆਰੀ ਮੋਹੇ, ਸਿੱਖ ਪਿਆਰਾ ਨਾ ਹੈ। ਤੇਰੇ ਬੜੇ ਸੁੰਦਰ ਸੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਪੁੱਛਿਆ ਸੀ ਗੁਰੂ ਗੋਬਿੰਦ ਸਿੰਘ ਨੇ ਤੇ ਭਾਈ ਜੈਤਾ ਦਿੱਲੀ ਚ ਸਿੱਖ ਨੀ ਸੀ? ਕਹਿੰਦੇ ਸਿੱਖ ਤਾਂ ਬਹੁਤ ਸੀ ਜੀ, ਫਿਰ ਚੱਕਰ ਵਾਲਾ ਕੋਈ ਨੀ, ਹੁਣ ਸਿੱਖ ਤਾਂ ਆਪਾਂ ਬਹੁਤ ਹਾਂ। ਪੰਜਾਬ ਲੁੱਟਿਆ ਜਾ ਰਿਹਾ, ਕੋਈ ਨੀਲੀ ਬੰਨ ਕੇ ਲੁੱਟ ਰਿਹਾ, ਕੋਈ ਟੋਪੀ ਪਾ ਕੇ ਲੁੱਟ ਰਿਹਾ। ਅਸੀਂ ਕਹਿੰਦੇ ਨਾ ਨਾ, ਸਾਨੂੰ ਆਂਚ ਨੀ ਲੱਗਣੀ ਚਾਹੀਦੀ। ਪਾਠ ਤਾਂ ਮੈਂ ਵੀ ਕਰਦਾ ਤੇ ਮੈਂ ਰਾਜ ਸ਼ਾਂਤੀ ਨੂੰ ਕਿਹਾ ਜੀ, ਮੈਂ ਮੇਰਾ ਮਨ ਨਹੀਂ ਮੰਨਦਾ ਕਿ ਆਇਆ ਜਾਏ ਔਰ ਬੋਲਿਆ ਜਾਏ, ਕਿਉਂਕਿ ਮੈਂ ਉਹਨਾਂ ਦੇ ਲੱਛਣਾਂ ਨੂੰ ਆਪ ਦੇਖਿਆ। ਅੱਜ ਜਹਿਦਾਰ ਜੀ ਬੈਠੇ ਨੇ, ਤੁਹਾਡਾ ਖਿਆਲ ਹੈ ਰਾਜ ਸਭਾ ਦੇ ਫਿੱਟ ਨੇ? ਇਹ ਮਾਸਟਰ ਤਾਰਾ ਸਿੰਘ ਦੇ ਸਾਥੀ ਨੇ, ਇਹਨਾਂ ਨੇ ਗੱਲ ਪੁੱਛਿਆ ਕਿਉਂ ਨੇ? ਤਾਂ ਮੈਂ ਇਹਨਾਂ ਨੂੰ ਫਿਰੋਜ਼ਪੁਰ ਦੀ ਜੇਲ੍ਹ ਚ ਕਿਹਾ ਸੀ ਕਿ ਜਹਿਦਾਰ ਜੀ ਇੱਥੇ ਲੈਣ ਦੇਣ ਨੇ ਕੁਛ ਨੀ, ਤੁਸੀਂ ਐਵੇਂ ਮੋਢੇ ਮਰ ਜਾਂਦੇ ਹੋ। ਬੰਦ ਜੀ ਕਰਨ ਵਾਲੇ ਪੁਰਸ਼ ਦੀ ਝੋਲੀ ਜਦ ਪਏਗੀ, ਸ਼ਹਾਦਤ ਪਏਗੀ। ਬੰਦ ਜੀ ਵਾਲਾ ਪੁਰਸ਼ ਜਿਹੜਾ ਉਹ ਸ਼ਹੀਦ ਹੋਏਗਾ, ਔਰ ਸਰਦਾਰ ਕਪੂਰ ਸਿੰਘ ਨਾਲੋਂ ਵੀ ਵੱਧ ਬੜਿਆ ਨਹੀਂ ਇਹਨਾਂ ਚ ਕੋਈ। ਸਰਦਾਰ ਕਪੂਰ ਸਿੰਘ ਦੀ ਪੱਗ ਪ੍ਰਕਰਮਾ ਚਲਾਏ ਇਹਨਾਂ ਨੇ। ਮਾਸਟਰ ਤਾਰਾ ਸਿੰਘ ਜੀ ਤੁਸੀਂ ਤਾਂ ਬਹੁਤ ਚੰਗੀ ਤਰ੍ਹਾਂ ਦੇਖੇ ਹੋਣੇ ਨੇ। ਮਾਸਟਰ ਤਾਰਾ ਸਿੰਘ ਜੀ ਕੋਲ 2 ਵੋਟਾਂ ਵੱਧ ਸੀ ਤੇ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਥੱਲੇ ਖੜੇ ਸੀ। ਸੰਤ ਫਤਿਹ ਸੋਹਣਾ ਕੋਲ 2 ਵੋਟਾਂ ਘੱਟ ਸੀ। ਮੈਂ ਉਸ ਵੇਲੇ ਲਿਖਿਆ ਸੀ ਕਿ ਧਰਮ ਦਾ ਪਤਨ ਅੱਜ ਸ਼ੁਰੂ ਹੋਇਆ। ਵਿਅਕਤੀ ਸੰਤ ਵੀ ਹੋਵੇ, ਵਿਅਕਤੀ ਲੀਡਰ ਵੀ ਹੋਵੇ, ਜੋ ਵੋਟਾਂ ਘੱਟ ਹੋਣ ਤਿੰਨਾਂ ਤਖਤਾਂ ਦੇ ਜਥੇਦਾਰ ਤੇਜਾ ਸਿੰਘ ਸਮੁੰਦਰੀ ਹਾਲ ਚ ਮੌਜੂਦ ਹੋਣ, ਔਰ ਉਹ ਸੰਤ ਵਾਜੇ ਦੇ ਸੁਰਾਂ ਤੇ ਹਜ਼ਰਾ ਕੇ ਕਹੇ, ਜਿਹੜੇ ਵੱਲ ਹੋਵੇ ਤੂੰ ਉਹ ਕਦੇ ਨਹੀਂ ਹਾਰਦਾ। ਕਿਉਂਕਿ ਗੁਰੂ ਸਾਹਿਬ ਸੱਗੀ ਮਾਤ ਵਾਸਤੇ ਰੱਖੇ ਨੇ ਤਿੰਨਾਂ ਤਖਤਾਂ ਦੇ ਜਥੇਦਾਰ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ। ਹੁਣ ਆਪਾਂ 2 ਤੋਂ ਮੁੱਕਰ ਗਏ, ਹੁਣ ਆਪਾਂ 3 ਦੇ ਆ ਗਏ। ਕੋਈ ਪਰੰਪਰਾ ਨਹੀਂ। 5 ਤਖਤਾਂ ਦੇ ਜਥੇਦਾਰ ਸਾਹਿਬਾਨ ਨੂੰ ਬਿਠਾਇਆ ਜਾਏ ਤੇ ਨਿਰਣਾ ਲਿਆ ਜਾਏ ਤੇ ਜੇ 3 ਨਾਲ ਹੀ ਕੰਮ ਸਾਰਨਾ, ਹੌਲੀ ਹੌਲੀ ਆਪਾਂ ਜਦੋਂ 2 ਰੁੱਖ 1 ਨਾਲ ਹੀ ਸਾਰ ਲਓ। ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਉਸ ਵੇਲੇ ਸ਼ਾਮਲ ਹੋ ਸਕਦੇ ਨੇ 5 ਪਿਆਰਿਆਂ ਵਿੱਚ, ਜਿਸ ਵੇਲੇ ਕੋਈ ਸਿੰਘ ਸਾਹਿਬ ਪੰਥਕ ਰੁਝੇਵੇਂ ਦੇ ਕਾਰਨ ਗੈਰ ਹਾਜ਼ਰ ਹੋਣ, ਉਹਨਾਂ ਦੀ ਥਾਂ ਲੈਣਗੇ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ। ਇਹ ਤਾਂ ਨਹੀਂ ਹੈ ਕਿ ਤੁਸੀਂ ਜਲੰਧਰੋਂ ਚੱਲੇ ਤੇ ਅੰਮ੍ਰਿਤਸਰ ਤੇ ਜਿੰਨੇ ਗ੍ਰੰਥੀ ਨੇ ਸਾਰੇ ਲੈ ਜਾਓ, ਤੇ 5 ਪਿਆਰੇ ਅੰਮ੍ਰਿਤਸਰੋਂ ਲੈਣ ਦੀ ਲੋੜ ਕੀ ਹੈ ਬਈ? ਸਿੱਖ ਸਿਧਾਂਤ ਨੂੰ ਖੁਸ਼ਾਮਦ ਨਾਲ ਜਿੰਦਾ ਨਹੀਂ ਰੱਖਿਆ ਜਾ ਸਕਦਾ। ਆਪਾਂ ਕਾਹਨੂੰ ਲੈਣਾ ਨਾ ਕਿਸੇ ਲੀਡਰ ਦਾ? ਤੁਸੀਂ ਸਾਰੇ ਲੀਡਰਾਂ ਦੇ ਕੱਪੜੇ ਲਹਾ ਲਓ, 100 ਚੋਂ 90 ਨੇ ਪਿਛਾਰੇ ਵੀ ਨਿਕਲਣੇ, ਤੇ ਜੇ ਉਹ ਤੋਂ ਗਾਂਹ ਚਲੇ ਜਾਓ ਫੇਰਾ ਸਿਰ
ਕਰਕੇ ਨਿਕਲੇਗਾ। ਅਸੀਂ ਬਿਲਕੁਲ ਸਿੱਖ ਸਿਧਾਂਤ ਦੀ ਗੱਲ ਬੋਲੀਆਂ ਬੋਲੀਆਂ ਗੱਲਾਂ ਨਾਲ ਕੌਮਾਂ ਨਹੀਂ ਜਿਉਂਦੀ ਆਈਆਂ। ਸਿਰ ਘਰ ਕਲੀ ਗਲੀ ਮੋਰੀ ਆਓ ਜੋ ਤੋਂ ਪ੍ਰੇਮ ਖੇਲਣ ਕਿਆ ਜਾਓ। ਜੇ ਸਿੱਖੀ ਨੂੰ ਜਿੰਦਾ ਰੱਖਣਾ ਤੇ ਫਿਰ ਇਉਂ ਨਹੀਂ ਰਹਿਣਾ ਜਿਵੇਂ ਆਪਾਂ ਰੱਖਦੇ ਹਾਂ। ਸਿੱਖੀ ਨੂੰ ਜਿੰਦਾ ਉਹ ਰੂਹਾਂ ਰੱਖਣਗੀਆਂ ਜਿਹੜੇ ਗੁਰੂ ਗੋਬਿੰਦ ਸਿੰਘ ਵਾਂਗ ਉੱਠਣਗੇ ਤੇ ਬੈਠਣਗੇ। ਗੁਰੂ ਗੋਬਿੰਦ ਸਿੰਘ ਨੇ ਮੈਂ ਕਿਹਾ ਤੂੰ ਮੇਰੇ ਵਰਗਾ ਹੋ, ਫਿਰ ਮੈਂ ਕਹੂੰਗਾ ਤੈਨੂੰ ਕਿ ਤੂੰ ਮੇਰਾ ਸਾਹਿਬ ਹੈ, ਮੈਂ ਤੇਰਾ ਚੇਲਾ, ਵਿਸ਼ੇਸ਼ਾਂ ਤੇਰਾ, ਮੈਂ ਤੈਨੂੰ ਸਤਿਗੁਰੂ ਮੰਨ ਲਾਂਗਾ ਜੇ ਤੂੰ ਮੇਰੇ ਵਰਗੇ ਜੀਵਨ ਵਾਲਾ ਹੋ ਜਾਏ। ਲੇਕਿਨ ਗੁਰੂ ਗੋਬਿੰਦ ਸਿੰਘ ਸਮਝੌਤਾ ਨਹੀਂ ਕਰਦੇ, ਉਹਨਾਂ ਦਾ ਸਿਧਾਂਤ ਸਮਝੌਤਾ ਨਹੀਂ ਕਰਦਾ। ਮੈਂ ਇੱਥੇ ਇੱਕ ਸੈਮੀਨਾਰ 'ਚ ਬੋਲਣ ਆਇਆ, ਉੱਥੇ ਕਹਿੰਦੇ ਜੀ ਗੱਲ ਇਹ ਹੈ ਕਿ ਸਾਨੂੰ ਕੁੱਟ ਬੜੀ ਪੈਂਦੀ ਹੈ। ਮੈਂ ਜੱਟ ਸ਼ਬਦ ਦੇ ਵਿਰੁੱਧ ਨਹੀਂ, ਜੱਟ ਦਾ ਰਿਹਾ ਹੀ ਨਹੀਂ ਕੋਈ, ਜੱਟ ਦਾ ਪੰਜ ਸੱਤ ਨੇ ਜਿਹਨਾਂ ਨੇ ਹੁਕਮਰਾਨੀ ਹੈ। ਕੋਈ ਸੂਬਾ ਹੈ ਜਿੱਥੇ ਆਪਾਂ ਫਾਰਮ ਨਹੀਂ ਖਰੀਦੇ? ਕੋਈ ਸੂਬਾ ਬਾਦਲ ਖਾਨ ਅਕਾਲ ਤਖ਼ਤ ਤੇ ਆ ਜਾਣ ਔਰ ਆਪਣੀ ਜਾਇਦਾਦ ਦਾ ਇਮਾਨਦਾਰੀ ਨਾਲ ਵੇਰਵਾ ਦੇ ਦੇਣ ਔਰ ਨਾਲੇ ਦੱਸ ਦੇਣ ਕਿ ਜਿੱਦੇ ਮਾਸਟਰ ਤਾਰਾ ਸਿੰਘ ਗਿਆਨੀ ਕਰਤਾਰ ਸਿੰਘ ਇਹਨਾਂ ਨੂੰ ਪੰਥ 'ਚ ਲਿਆਇਆ ਸੀ ਉਹ ਕਿੰਨੇ ਇਹਨਾਂ ਕੋਲ ਜ਼ਮੀਨ ਕਿੰਨੀ ਸੀ। ਮੈਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਕੋਠੀ ਦੇ ਚੁਬਾਰੇ ਵਿੱਚ ਬੈਠ ਕੇ ਜਿਸ 'ਚ ਸਰਦਾਰ ਬਲਵੰਤ ਸਿੰਘ ਖਜ਼ਾਨਾ ਮੰਤਰੀ ਜਿਹੜੇ ਆਪਣਿਆਂ ਦੇ ਕਾਰਨ ਮਾਰੇ ਗਏ ਬੈਠੇ ਸੀ, ਢੀਂਡਸਾ ਜੀ ਬੈਠੇ ਸੀ, ਪਾਵਾ ਸਾਹਿਬ ਬੈਠੇ ਸੀ, ਵਰਾਲਾ ਜੀ ਬੈਠੇ ਸੀ, ਸਾਰੇ ਬੈਠੇ ਸੀ ਤੇ ਬਾਦਲ ਸਾਹਿਬ ਕਹਿੰਦੇ ਜੇ ਕਿਤੇ ਮੇਰੇ ਕੋਲੇ 50 ਲੱਖ ਰੁਪਈਆ ਹੋਵੇ ਤਾਂ ਮੈਂ ਅਕਾਲੀ ਦਲ ਬੜੀ ਬਲਵਾਨ ਜਿੱਥੇ ਬੰਦੀ ਬਣਾ ਸਕਦਾ। ਮੈਂ ਕਿਹਾ ਬਾਦਲ ਸਾਹਿਬ ਜੇ 1 ਕਰੋੜ ਰੁਪਈਆ ਮਿਲ ਜੇ, 1 ਘੰਟੇ 'ਚ ਮਿਲ ਜੇ, ਫਿਰ ਤੁਹਾਡੀ ਕੀ ਰਾਏ ਹੈ? ਅਰੇ ਫਿਰ ਤਾਂ ਬੱਲੇ ਬੱਲੇ ਵਾਲੀ ਗੱਲ ਹੈ। ਮੈਂ ਕਿਹਾ ਆਪਾਂ ਨੂੰ ਦਰਵਾਜ਼ਾ ਟੱਪਣ ਦੀ ਜ਼ਰੂਰਤ ਨਹੀਂ। ਕਹਿੰਦੇ 1 ਕਰੋੜ ਕਿੱਥੋਂ ਮਿਲੂਗਾ? ਮੈਂ ਕਿਹਾ ਤੁਸੀਂ ਕਿੰਨੀ ਵਾਰੀ ਚੀਫ ਮਿਨਿਸਟਰ ਰਹੇ ਹੋ? ਸਾਹਿਬ ਬਲਵੰਤ ਸਿੰਘ ਸਦਾ ਹੀ ਖਜ਼ਾਨਾ ਮੰਤਰੀ ਹੁੰਦੇ ਨੇ, ਸੌੜਾ ਸਾਹਿਬ ਲੰਮੇ ਸਮੇਂ ਤੋਂ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ, ਤੁਸੀਂ ਸਾਰੇ ਲੀਡਰ ਜਿੰਨੇ ਇੱਥੇ ਬੈਠੇ ਹੋ ਲੰਮੇ ਸਮੇਂ ਤੋਂ ਵਜ਼ਾਰਤਾਂ ਦਾ ਆਨੰਦ ਮਾਣਦੇ ਆ ਰਹੇ ਹੋ ਤੇ 75 ਪੈਸੇ ਤੁਹਾਨੂੰ ਛੱਡਿਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੱਕ ਗੱਲ ਮੰਨ ਲਓ ਕਿ 100 ਪੈਸੇ ਲੁੱਟ ਚੋ 10 ਪੈਸੇ ਲੁੱਟ ਦਾ ਤੋਂ ਸੰਬੰਧ ਦੇ ਦਿਓ। 100 ਪੈਸੇ ਲੁੱਟ ਲੁੱਟਿਆ ਤੁਸੀਂ, 90 ਪੈਸੇ ਛੱਡੀ, 10 ਪੈਸੇ ਲੁੱਟ ਕੱਢ ਕੇ ਪਾਸੇ ਰੱਖ ਕੇ ਉਹਦੇ ਤੋਂ ਸੰਬੰਧ ਦੇ ਦਿਓ। ਇਹ ਤਾਂ ਹੁਕਮ ਗੁਰੂ ਗੋਬਿੰਦ ਸਿੰਘ ਦਾ ਨਾ, ਤੇ ਅਕਾਲੀ ਦਲ ਬਣ ਜਾਏ ਤੇ ਬਾਦਲ ਸਾਹਿਬ ਚੋ ਕੋਈ ਸਿੱਖ ਆਪਾਂ ਸਾਰੇ ਬੈਠੇ ਹਾਂ ਇਹਨਾਂ ਨੂੰ ਪੁੱਛ ਲਓ ਦਸਵੰਧ ਦਿੰਦੇ ਨੇ? ਉਹ ਸਿੱਖਾਂ ਨੂੰ ਤੁਸੀਂ ਜਿਉਂ ਜੋ ਕੇ ਨਹੀਂ ਛੱਡਿਆ ਤੇ ਸਿੱਖ ਹੋ ਗਏ ਮੁਰਦਾ ਨਾ? ਸਿੱਖਾਂ ਦੇ ਕੰਨਾਂ 'ਚ ਆਵਾਜ਼ ਆਉਂਦੀ ਹੈ ਜੇ ਜਾਣ ਹੋਇਆ ਸਿੱਖ ਪੰਜਾਬ ਦਾ ਪਹਿਲਾਂ ਇਹਨਾਂ ਨੂੰ ਜਿਉਣ ਜੋਗੇ ਤਾਂ ਕਰ ਲਓ, ਅੰਮ੍ਰਿਤ ਬਾਅਦ 'ਚ ਛਕਾ ਲਾਂਗੇ। ਜਿਉਣ ਜੋਗੇ ਹੋਏ ਤੁਸੀਂ, ਮਰਨ ਜੋਗੇ ਕੀਤਾ ਤੁਸੀਂ ਪੰਥ ਨੂੰ, ਸਾਰੇ ਅਫਸਰ ਬਦਲ ਦਿਓ ਪਟਿਆਲੇ ਦੇ, ਸਾਰੇ ਚੇਅਰਮੈਨ ਬਦਲ ਦਿਓ, ਵਜ਼ੀਰ ਕੱਢ ਕੇ ਉਹਨਾਂ ਦੇ ਖੁੱਡੇ ਲਾ ਦਿਓ, ਕਿਉਂਕਿ ਇਹ ਪੰਥ ਹੈ। ਬਜਾਏ ਇੱਥੇ ਕਿ 70 ਜਾਣੇ 73 ਚੋਂ ਨਿਕਲਣ ਤੇ ਬਾਦਲ ਸਾਹਿਬ ਜੇ ਤੁਸੀਂ ਇਕੱਲੇ ਪੰਥ ਦੀ ਜਾਨ ਛੱਡ ਦਿਓ ਪੰਥ ਬਚ ਨਾ ਜਾਏ। ਗੁਰੂ ਗੋਬਿੰਦ ਸਿੰਘ ਨੇ ਪੁੱਤ ਵਾਰੇ, ਗੁਰੂ ਗੋਬਿੰਦ ਸਿੰਘ ਨੇ ਸਰਬੰਸ ਵਾਰਿਆ, ਉਹ ਗੁਰੂ ਗੋਬਿੰਦ ਸਿੰਘ ਦੀ ਮਾਂ ਥੱਲੇ ਗੁਰਜ ਸ਼ਹੀਦ ਹੋਈ, ਨਾ ਤੇਰਾ ਬਾਪੂ ਨੇ ਗੱਲ ਕੱਟੀ, ਨਾ ਤੂੰ ਕੱਟੀ, ਨਾ ਤੇਰੇ ਪੁੱਤ ਨੇ ਕੱਟੀ, ਜੇ ਹਿੰਦੁਸਤਾਨ ਦਾ ਵਜ਼ੀਰ ਬਣੇ ਤੇਰੇ ਪੁੱਤ ਤੇ ਸਿੱਖਾਂ ਦੇ ਪੁੱਤ ਜੁੱਤੀਆਂ ਖਾਣ ਭੇਜੇ ਨੇ, ਸਿੱਖਾਂ ਨੇ ਪੁੱਤ ਜੇਲਾਂ 'ਚ ਕੁੱਟ ਖਾਣ, ਤੂੰ ਪੰਜਾਬ ਦਾ ਹੁਕਮਰਾਨ ਬਣੇ ਔਰ ਤੂੰ 73 ਅਕਾਲੀ ਪੰਥ ਦੇ ਨਾਂ ਤੇ ਅਸੈਂਬਲੀ ਦੇ ਮੈਂਬਰ ਬਣੇ ਔਰ ਤੂੰ ਉਹ ਸਰਕਾਰ ਦਾ ਨਾਂ ਅਕਾਲੀ ਸਰਕਾਰ ਨਾ ਰੱਖੇ। ਇਹ ਕਿਹੜੀ ਕਿਸਮ ਦਾ ਪੰਥ ਹੈ? ਸਿਧਾਂਤ ਗੁਰੂ ਗੋਬਿੰਦ ਸਿੰਘ ਲੋਕਾਂ ਵਿੱਚ ਗਏ, ਗੁਰੂ ਗੋਬਿੰਦ ਸਿੰਘ ਅਨੰਦਪੁਰ ਦੀ ਫੇਰੀ ਦੇ ਗਏ, ਨਾ ਰੇਲਵੇ ਲਾਈਨ, ਨਾ ਸੜਕ, ਨਾ ਚਿੱਠੀ ਪੱਤਰ,
ਉਹਨਾਂ ਦਿਨਾਂ ਚ ਅਸੀਂ 1000 ਸਿੱਖ ਇਕੱਠੇ ਹੋਣ ਔਰ 5 ਸਿੱਖ ਸਿਰ ਦੇਣ ਵਾਲੇ ਮਿਲ ਜਾਣ, ਕੋਈ ਸਕੂਲ ਨਹੀਂ, ਕੋਈ ਕਾਲਜ ਨਹੀਂ, ਕੋਈ ਯੂਨੀਵਰਸਿਟੀ ਨਹੀਂ, ਤੇ ਤੁਸੀਂ ਜਦੋਂ 4 ਲੀਡਰ ਇਕੱਠੇ ਹੋ ਜਾਓ, ਮੁੰਡਾ ਚੇਅਰਮੈਨ ਬਣਾਉਣਾ ਹੋਵੇ, ਇੱਕ ਦੂਜੇ ਦੇ ਕੰਨ ਵਿੱਚ ਕਹੋ ਉਹ ਅਮੀਰਾਂ ਦਾ ਮੁੰਡਾ ਹੈ, ਜਗ੍ਹਾ ਮੈਂ ਹੈ, ਕੋਈ ਰਿਸ਼ਤੇਦਾਰ ਹੈ, ਤੁਹਾਡੇ ਡਾਇਲੋਗ ਲੋਕਾਂ ਨੇ ਸੁਣੇ ਨੀ। ਸਿੱਖੀ ਦਾ ਪੱਤਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆ ਰਿਹਾ ਬੁੱਧ ਮੱਤ, ਆ ਵਿਦਵਾਨ ਜਿਹੜੇ ਆਏ ਨੇ ਕਤਲ ਹੋਣ ਯੋਗੇ ਨੇ, ਅੱਜ ਇਹਨੇ ਬੋਲ ਕੇ ਗਏ ਨੇ, ਜਿਸ ਦਿਨ ਬੁੱਧ ਮੱਤ ਦੀ ਸੰਗੀ ਕੁੱਟੀ ਬਰਾਮਣ ਵਾਲ ਨੇ, ਉਸ ਦਿਨ ਬੁੱਧਾਂ ਦੇ ਵਿਦਵਾਨਾਂ ਨੂੰ ਬੁਲਾ ਬੁਲਾ ਸਮਾਗਮਾਂ ਚ ਕਤਲ ਕੀਤਾ ਗਿਆ, ਇਹ ਵਿਦਵਾਨ ਕਤਲ ਹੋਣਗੇ। ਇਹ ਭਾਵੇਂ ਇਹਨਾਂ ਨੇ ਨਾਂ ਨੀ ਲਏ, ਬੜੇ ਪੋਲੇ ਪੋਲੇ ਅੱਖਰ ਵਰਤੇ ਨੇ ਇਹਨਾਂ ਨੇ, ਲੇਕਿਨ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਿਦਵਾਨ ਸੱਜਣੋ, ਜੇ ਬਾਦਲ ਨੇ ਚੌੜੇ ਨੂੰ ਬਰਦਾਸ਼ਤ ਨਹੀਂ ਕੀਤਾ, 5 ਵਜ਼ੀਰ ਬਰਦਾਸ਼ਤ ਨਹੀਂ ਕੀਤੇ, IAS IPS ਆਫਸਰ ਬਰਦਾਸ਼ਤ ਨਹੀਂ ਕੀਤੇ, ਤੁਸੀਂ ਕਿਹੜੀ ਗੰਗਾ ਨਾ ਕੇ ਆਏ? ਤੁਹਾਨੂੰ ਛੱਡਣਗੇ ਨਹੀਂ ਛੱਡਣਗੇ। ਮਤ ਆਸ ਕਰਿਓ ਕਿ ਜਿਹਨਾਂ ਦੀ ਆਤਮਾ ਚ ਸਿੱਖੀ ਬੋਲਦੀ ਹੈ, ਜਿਹਨਾਂ ਚ ਗੁਰੂ ਗੋਬਿੰਦ ਸਿੰਘ ਬੋਲਦਾ, ਉਹ ਇਹਨਾਂ ਸਰਦਾਰਾਂ ਨੂੰ ਪ੍ਰਵਾਨ ਨਹੀਂ ਪੰਜਾਬ ਦੇ ਘੇਰੇ ਚ। ਹਾਂ, ਚਿਹਰਾ ਹੋਵੇ ਸਿੱਖ ਦਾ, ਪੱਗ ਹੋਵੇ ਦਿੱਲੀ, ਪੂਜਕ ਹੋਵੇ ਉਹ ਅਟਲ ਬਿਹਾਰੀ ਵਾਜਪਾਈ ਦਾ, ਉਹ ਭਾਵੇਂ ਸਾਰੇ ਪੰਜਾਬ ਨੂੰ ਫੌਜ ਦੇ ਹਵਾਲੇ ਕਰਦੇ, ਉਹ ਪ੍ਰਵਾਨ ਹੋਣ ਯੋਗ ਨੇ। ਸਿੱਖਾਂ ਦੀ ਸ਼ਕਤੀ ਨੂੰ ਪੰਜਾਬ ਦੀਆਂ ਤਹਿਜੀਬਾਂ ਤੇ ਵਰਤਮਾਨ ਸਰਕਾਰ ਪੱਖ ਦੇ ਨਾਂ ਤੇ ਦਫਨਾ ਰਹੀ ਹੈ। ਮੈਂ ਤਾਂ ਬੋਲਦਾ ਕਿ ਮੈਂ ਜ਼ੁਲਮ ਵੇਖਿਆ। ਮੈਨੂੰ ਇੱਕ CBI ਦੇ ਅਫਸਰ ਨੇ ਕਿਹਾ, ਹਮੇ ਦਿੱਲੀ ਸੇ ਜੇ ਪੁੱਛਾ ਗਿਆ ਕਿ ਪੰਜਾਬ ਮੇ ਆਉਣ ਰਹਿ ਸਕਤਾ ਹੈ, ਡਿਊਰਿੰਗ ਇੰਟੈਰੋਗੇਸ਼ਨ ਉਹਨੇ ਮੈਨੂੰ ਦੱਸਿਆ, ਚਲ ਹਾਂ ਰਹਿ ਸਕਤਾ ਹੈ, 15 ਸਾਲ 20 ਸਾਲ ਕੇ ਤਮਾਮ ਬੱਚੋਂ ਕੋ ਕਤਲ ਕਰ ਦਿਆ ਜਾਏ, 20 ਸਾਲ ਹਿੰਦੁਸਤਾਨ ਮੇ ਅਮਨ ਰਹੇਗਾ। ਮੈਂ ਕਿਹਾ ਤੂੰ ਬੜੀ ਗਲਤੀ ਕੀਤੀ, ਤੂੰ ਕਹਿਣਾ ਸੀ 65 ਸਾਲ ਤੱਕ ਦੇ ਸਾਰੇ ਮਾਰ ਦਿਓ, ਪਰ ਇਹ ਗੱਲ ਮੈਂ ਅਦਾਲਤ ਚ ਕਹੀ ਹੈ ਕਿ ਤੇਰੇ ਹਿੰਦੁਸਤਾਨ ਦੇ ਆਹ ਅਫਸਰਾਂ ਲੱਸ ਬੋਲਦੇ ਨੇ ਕਿ ਜੇ 20 ਸਾਲ ਤੱਕ ਦੇ ਇੱਥੇ ਕਤਲ ਕਰ ਦਿੱਤੇ ਜਾਣ, 20 ਸਾਲ ਹਿੰਦੁਸਤਾਨ ਚ ਅਮਨ ਰਹਿ ਸਕਦਾ। ਲੇਕਿਨ ਮੈਂ ਉਸ ਅਦਾਲਤ ਦੇ ਜੱਜ ਨੂੰ ਵੀ ਕਿਹਾ, ਉਹਦਾ ਨਾਮ ਭਾਰਤ ਭੂਸ਼ਣ ਚੀਫ ਸੈਕਟਰੀ ਹੈ ਦਿੱਲੀ ਸਟੇਟ ਦਾ, ਮੈਂ ਕਿਹਾ ਇੱਕ ਗੱਲ ਸਮਝ ਲੈਣਾ ਜੱਜ ਸਾਹਿਬ, ਅਸੀਂ ਹਿੰਦੁਸਤਾਨ ਦੀ ਆਤਮਾ ਹਾਂ, ਜੇ ਹਿੰਦੁਸਤਾਨ ਦੀ ਇਸ ਸਰਹੱਦ ਉੱਤੇ ਪੰਜਾਬ ਹੁੰਦਾ ਹਰਿਆਣੇ ਦੀ ਥਾਂ ਤੇ, ਹਰਿਆਣਾ ਹੁੰਦਾ ਪੰਜਾਬ ਦੀ ਥਾਂ ਤੇ, ਤੁਹਾਡੀਆਂ ਬੇੜੀਆਂ ਸੰਗਲ ਪਾਏ ਹੁੰਦੇ। ਮੈਂ ਕੇਵਲ ਤੁਹਾਡੇ ਚ ਹੀ ਗੜ ਕੇ ਬੋਲ ਰਿਹਾ, ਮੈਂ ਅਦਾਲਤ ਚ ਬੋਲਿਆ, ਲੱਭ ਇੰਟੈਰੋਗੇਸ਼ਨ ਦੇ ਦਰਮਿਆਨ ਬੋਲਿਆ। ਮੈਂ ਬਹੁਤ ਸਮਾਂ ਪਹਿਲਾਂ ਤੋਂ ਲਿਖ ਰਿਹਾ, ਇਹ ਕਿਤੇ ਅੱਜ ਆਏ ਨੇ? ਸਿੱਖਾਂ ਚ ਇੱਕ ਸੁਭਾਅ ਹੈ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਕਿ ਲੀਡਰ ਉਹਨੂੰ ਮੰਨਦੇ ਨੇ ਜਿਹੜਾ ਇਹਨਾਂ ਦੀਆਂ ਬੇੜੀਆਂ ਚ ਵੱਡੇ ਪਾਏ। ਸ਼ਾਹ ਮਹਿਮੂਦ ਨੂੰ ਪੜ੍ਹ ਲਓ, ਉਹ ਲਿਖਦਾ ਤੇਜਾ ਸਿੰਘ ਦੀ ਵੱਡੀ ਉਡੀਕ ਸਾਨੂੰ ਉਹਦੇ ਆਏ ਬਗੈਰ ਲੰਘਣਗੇ ਜੀ, ਕਿਉਂਕਿ ਬੇੜੀਆਂ ਦਾ ਕੋਲ ਨੀ ਤੋੜਨਾ। ਸਿੱਖਾਂ ਦੀ ਬਦਕਿਸਮਤੀ ਹੈ ਕਿ ਜੇ ਕੋਈ ਵਿਦਵਾਨ ਮਿਲ ਜਾਏ, ਜਿੰਨੀ ਦੇਰ ਉਹਦੀ ਜਾਨ ਨਾ ਨਿਕਲ ਜਾਏ ਛੱਡਦੇ ਨੀ ਉਹਨੂੰ। ਕਿਸੇ ਦਾ ਨਾਂ ਲੈਣਾ ਪੈਂਦਾ, ਕਿਸੇ ਦਾ ਜ਼ਿਕਰ ਕਰਨਾ ਪੈਂਦਾ। ਸਿੱਖਾਂ ਨੂੰ ਰਾਜਨੀਤੀ ਆਈ ਨੀ, ਇੰਦਰਾ ਗਾਂਧੀ ਬੜੀ ਮਾੜੀ ਸੀ ਤੇ ਅਟਲ ਬਿਹਾਰੀ ਵਾਜਪੇਈ ਨੇ ਕਿਹੜੇ ਦੁੱਧੀ ਜ਼ਹਿਰ ਉਗਾ ਦੀ। ਇਹਨਾਂ ਨਾਲ ਜੋ ਹੋਈ ਹੈ ਦਿੱਲੀ ਚ, ਅਟਲ ਬਿਹਾਰੀ ਵਾਜਪੇਈ ਨੂੰ ਹੋ ਕਹਿੰਦੇ ਮਾਫੀ ਮੰਗ ਲਏ, ਹੁਣ ਫੌਜ ਨੂੰ ਸੱਦਿਆ, ਪੰਜਾਬ ਦੇ ਉੱਤੇ 20 ਕਿਲੋਮੀਟਰ ਦੀ ਪੱਟੀ ਦੀ ਗੱਲ ਕੀਤੀ, ਪੰਜਾਬ ਦਾ ਕਿਸਾਨ ਕਿਹਦੇ ਵੇਲੇ ਖੁਦਕੁਸ਼ੀ ਕਰਨ ਲੱਗਿਆ, ਜਦੋਂ ਸਭ ਤੋਂ ਵੱਡਾ ਕਿਸਾਨ ਪੰਜਾਬ ਦਾ ਮੁੱਖ ਮੰਤਰੀ ਹੈ, ਖੁਦਕੁਸ਼ੀ ਉਹ ਹੋਈ ਹੈ ਨਾ, 2 ਕਿੱਲੇ ਜ਼ਮੀਨ ਵਾਲਾ ਬੱਚਾ
ये बाप की दो प्लेट नीम है तो पब्लिक स्कूल च बच्चे पढ़ा लो धर्मी फौजिया जिन्हों आप बाहर मरवाया रेडियो से ऐलान किने किया बाहर सिखो हिंदुस्तान की फौजों से बाहर आ जाओ वो सिखता आ गए तुम किसी को बख्शिया गल किने को कीतिया जा मैं जयदार जी को फिरोजपुर की जेल च किया मैं ये गल बड़ी अजीब है लीडर की जो मोर्चा जित जाते हैं फिर कहते सू सह लैन दो लीडर गल ही नहीं सुनते ना मोर्चे तो पहला सुन ना मोर्चे तो बाद सुन और मैं कहना गया कि भाजपा वाले सिखा दे शरीर चो सिखी कढ़ देंगे तो मैं तो अपनी सिखी अपने भाई शरीर चो कढ़ी नहीं जे तो एकता जी सारा कुछ है जे सिखी तो सखनी सोच के सिद्धांत नो तुसी जिंदा रखना चाहते हो तो तुसी तो सरोते हुए ना विद्वान तो ऐसा लाइन से आ गए मैं विद्वान हां नहीं बुद्धि जी भी ना कहा कदे क्योंकि बहुत सोचने वाले पुरुष जेड़े ने वो तत्ती लोह वाले जाते पुरुष चंगा जब धर्मी हो जाए अकाली लीडर कोई चिंता नहीं कि किसी गुरु गोबिंद सिंह पातशाह को भी लेखा भी देना तो जे ये धरती इतों का धर्म बहुत चंगा होगा तो दरगाह में कबूल होने जोगा होगा गुरु गोबिंद सिंह एक पुत्र का बचा सकते थे असं अपने पुत्र से चूंढी नहीं बढ़न दी जयदार जी ने कहता पंखों को कट दिता लुधियाने नहीं चलना चाहिए तुरे कटाओ तुम आनो ये वो कहते खाण पीण बानी कमे खाण रिछ से कारा बादल ने उन्होंने दतिया जिन्होंने उत्तर प्रदेश डेढ़ सौ टबर उजाड़िया कुट के कड़े ने उन्होंने चौधरी चरण सिंह ने मैं अपने विचार समाप्त करता होया तो दसनी चाहता चौधरी चरण सिंह ने जब पंजाब तो सिख जमीना बेच के यूपी च गए वो स्टेटमेंट है कि उत्तर प्रदेश में भालू आ गए हैं भालू यानी तुम बंदे भी नहीं रहे रिछ बन गए उत्तर प्रदेश के रिछ आ गए ने हमें इनको निकालना होगा बारे बारे जाइए अकाली दल से तो उसे चरण सिंह सिंघासन से बठाड़ पाते जी सारे मैं क्या साधारण आदमी थी जथेदार जी भी लुधियाने चले जथेदार जगदेश तलवंडी भी चले सारे उस चरण सिंह का मराफड़ा काम वास्ते अभी यूपी के गली गली फिर रहे अभी सजा के भागी हाँ पर मैं 30 साल तो पिट रहे हैं इन्होंने स्टेजा से ये डोल देंगे नहीं छड़े पंथ ये रह गए पंथ नहीं रह सकता जे पंथ रहना इन्हों को कटो सरदार कपूर सिंह ने कहा थी एक गल कहना ये रहे ना खालसा जी तुम नहीं रहोगे मैं कौड़े की सिफत नहीं करता लेकिन मैं बादल साहब के संबंध में जानता कि 73 तो लड़ रहा है सरदार कुछ चंद सौ थोड़ा जग नहीं उस दिन जाना जो वोटा पैनिया सो तुम सिद्धांत को जिंदा रखना चाहते हो तो मैं विद्वान सजना जेड़े अज वोटे ने कि 239 साल सिख सिद्धांत का समझौता सिद्धांत के विरोधियों नाल नहीं होया समझौते तुम मार खाओगे सरकार थोड़ी टुटेगी ये नहीं कि गुरचरण सिंह कौड़े ने सरकार छुड़ा दी थोड़े लक्षण टुकड़ाओगे जेड़ा गुल आप खिला रहे हैं वो असं तो अपने बच्चों को जोन जोगू नहीं रहन दिता सो तुम कृपा करो जिन्हें सज्जन अज बैठे हो जी इन्हें ही याद रही है आप जे पंजा नाल पंथ खिलजा जा सकता है
ਤੁਸੀਂ ਪੰਜਾਬ ਨਾਲ ਬਹੁਤ ਵੱਧ ਠੇਕੇਦਾਰ ਸੋਚੋ ਸਾਨੂੰ ਵੀ ਮੈਂ ਬੇਨਤੀ ਕਰਦਾ ਕਿ ਆਪਾਂ ਸਾਰੀ ਜ਼ਿੰਦਗੀ ਬਣਾ ਲਿਆ ਗੁਰੂ ਗੋਬਿੰਦ ਸਿੰਘ ਨੂੰ ਜਾ ਕੇ ਕੀ ਦੱਸਾਂ ਮਰਨ ਵਾਲੇ ਹੋ ਅਸੀਂ 2000 ਸਾਲ ਬਾਅਦ ਮਰ ਜਾਵਾਂਗੇ ਪਰ ਜਾ ਕੇ ਕੀ ਦੱਸਾਂਗੇ ਵੀ ਕੀ ਕਰੀ ਘੋਲ ਕੇ ਆਏ ਹਾਂ ਇੱਥੇ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕੋਈ ਜਾ ਕੇ ਦੱਸਾਂ ਪਹਿਲਾਂ ਸਰਦਾਰਾਂ ਦੀ ਹਕੂਮਤ ਜਿਹੜੀ ਹੈ ਨਾ ਜਿਹੜੀ ਇਹ ਗੁਰ ਫਲਾਉਂਦੀ ਆ ਪੰਜਾਬ ਦੇ ਗਲੀਆਂ ਬਾਜ਼ਾਰਾਂ 'ਚ ਚਲੋ ਔਰ ਦੱਸੋ ਬੇਸ਼ੱਕ ਇਹਨਾਂ ਨੂੰ ਕਹਿ ਲਓ ਤੁਹਾਡੀ ਸਰਕਾਰ ਨੇ ਅਸੀਂ ਅਕਾਲੀ ਸਰਕਾਰ ਨਹੀਂ ਟੁੱਟਣ ਦਿੰਦੇ ਸਰਕਾਰ ਟੁੱਟੇ ਅਕਾਲੀਆਂ ਦੀ ਨਿਰੋਲ ਸਰਕਾਰ ਬਣੇ ਔਰ ਇਹਨਾਂ ਤੋਂ ਭਾਜਪਾ ਆਇਆ ਤੋਂ ਆਪਾਂ ਆਪਣੀ ਜਿੰਦ ਛਡਾਈਏ ਪੁਰਾਣੇ ਬਜ਼ੁਰਗ ਬਣੇ ਸਿੰਘ ਦੇ ਯੂਨੀਵਰਸਿਟੀ ਦੇ ਉਹ ਕਹਿੰਦੇ ਜੱਟ ਮਹਾਸਲ ਬ੍ਰਾਹਮਣ ਸ਼ਾਹ ਬਣੀਆਂ ਹਾਕਮ ਕਹਿ ਖੁਦਾ 50 ਸਾਲਾਂ ਦਾ ਆਜ਼ਾਦ ਹੋਇਆ ਮੁਲਕ ਹਿੰਦੁਸਤਾਨ ਦੀ ਸਰਕਾਰ ਗੰਨੇ ਨਾ ਦੇ ਸਕੇ ਲੱਖ ਲੱਖ ਪੈਸੀ ਗੌਰਮੈਂਟ ਦੀ ਔਰ ਪੰਜਾਬ ਉਜੜ ਜਾਏਗਾ ਇਹ ਯੂਪੀ ਦੇ ਯੂਪੀ ਦੇ ਕਹਿੰਦੇ ਆ ਭੱਜੇ ਤੁਹਾਡੇ ਦਰਿਆ ਨੇ ਢਾਈ ਤੇ ਸੁੱਕੇ ਹੋਏ ਉਹ ਭੱਜੇ ਹੋਣਗੇ ਤੁਸੀਂ ਭੱਜੇ ਹੋਵੋਗੇ ਪਰ ਸਿੱਖਾਂ ਦਾ ਸੂਬਾ ਨਹੀਂ ਰਹੇਗਾ ਬੜੀ ਆਬਾਦੀ ਵੱਧ ਰਹੀ ਹੈ ਉਹਨਾਂ ਦੇ 18-18 ਨਿਆਣੇ ਆਪਣੇ ਦੋ ਪੁੱਤਾਂ ਤੋਂ ਵੱਧ ਨਹੀਂ ਬਣਦੇ ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਇਲਮ ਚੋਂ ਅਮਲ ਨਿਕਲ ਜਾਏ ਤੇ ਜਿਹੜੀ ਕੌਮ ਨੇ ਉਹ ਇਲਮ ਪੜਿਆ ਹੋਵੇ ਕੌਮ ਗਰਕ ਹੋ ਜਾਂਦੀ ਹੈ ਜੇ ਕੌਮ ਨੂੰ ਜਿੰਦਾ ਰੱਖਣਾ ਹੈ ਤਾਂ ਸੱਚ ਨੂੰ ਸੱਚ ਤੁਹਾਨੂੰ ਪੰਜਾਬ ਦੀਆਂ ਸੜਕਾਂ ਤੇ ਆ ਕੇ ਕਹਿਣਾ ਪਏਗਾ ਜਿਵੇਂ ਗੁਰੂ ਨਾਨਕ ਨੇ ਬਾਬਰ ਨੂੰ ਕਿਹਾ ਕਿ ਬਾਬਰ ਤੂੰ ਜਾਬਰ ਹੈ ਔਰ ਗੁਰੂ ਨਾਨਕ ਪਾਤਸ਼ਾਹ ਨੇ ਗਾਲ ਵੀ ਦਿੱਤੀ ਕਿ ਹਰਾਮੀ ਗਰੀਬੋ ਕੋ ਮਾਰੇ ਬਗੋਏ ਹਾਕਮ ਕਹਾਵੇ ਹਕੂਮਤ ਨਾ ਹੋਏ ਇਹ ਹਾਲ ਤੁਹਾਡੀ ਸਰਕਾਰ ਉੱਤੇ ਵੀ ਇਹ ਸ਼ੇਰ ਟੁੱਕਦਾ ਸੋ ਜੇ ਮੈਂ ਕੋਈ ਗੱਲ ਤੁਹਾਡੇ ਪੱਖ ਦੀ ਕੀਤੀ ਹੈ ਤੇ ਮੈਂ ਸਮਝਦਾ ਕਿ ਤੁਸੀਂ ਮੈਨੂੰ ਆਸ਼ੀਰਵਾਦ ਦੇਵੋਗੇ ਤੇ ਜੇ ਮੈਂ ਕਿਸੇ ਬਹੁਤ ਵੱਡੇ ਧਨਾੜ ਦੇ ਵਿਰੁੱਧ ਕੀਤੀ ਹੈ ਤੇ ਇਹ ਗੱਲ ਮੈਂ ਨਾ ਧਨਾੜ ਤੋਂ ਮਾਫ਼ੀ ਮੰਗਾਂ ਤੇ ਨਾ ਮੈਂ ਜ਼ਿਕਰ ਕਦੇ ਮੰਗੀ ਹੈ ਤੇ ਇਹਨੇ ਹੀ ਸ਼ਬਦ ਕਹਿ ਕੇ ਮੈਂ ਤੁਹਾਡੇ ਕੋਲ ਖਿਮਾ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।